ਜ਼ਾਕਰ ਅਲ ਬੈ ਜਨਾਬ ਤੋਕੀਰ ਅਬਾਦ ਸਾਹਿਬ ਆਪ ਵਕਤ ਚਾਹੀਦਾ ਅਜ਼ੀਮ ਇਬਾਦਤ ਏ ਦਰੂਦ ਮੁਹੰਮਦ ਵਾਲੇ ਮੁਹੰਮਦ ਦੀ ਜ਼ਾਤ ਤੇ ਸਾਰੇ ਮਿਲ ਕੇ ਪੜ੍ਹੋ ਅੱਲਾਹੁਮਾ ਥੋੜ੍ਹੇ ਨਹੀਂ ਕਾਫ਼ੀ ਹਜ਼ਰਾਤ ਤੇ ਸ਼ਰੀਫ ਫਰਮਾਓ ਅੱਲਾਹ ਖੁਦ ਮੁਹੰਮਦ ਵਾਲੇ ਮੁਹੰਮਦ ਤੇ ਦਰੂਦ ਪੜ੍ਹਦੇ ਮਿਲ ਕੇ ਬਾ ਆਵਾਜ਼ੇ ਬੁਲੰਦ ਦਰੂਦ ਪੜ੍ਹੋ ਆਪਣੇ ਆਪਣੇ ਮਰਹੂਮੀਨ ਦੀ ਬਖਸ਼ਿਸ਼ ਵਾਸਤੇ ਸਾਰੇ ਬੁਲੰਦ ਆਵਾਜ਼ ਨਾਲ ਦਰੂਦ ਪੜ੍ਹੋ ਆਪਣੇ ਆਪਣੇ ਗੁਨਾਹਾਂ ਦੀ ਬਖਸ਼ਿਸ਼ ਵਾਸਤੇ ਸਾਰੇ ਮਿਲ ਕੇ ਦਰੂਦ ਪੜ੍ਹੋ ਜਿਹੜੇ ਮੁਮਿਨੀਨ ਦੁਨੀਆ ਤੋਂ ਚਲੇ ਗਏ ਉਹਨਾਂ ਦਾ ਦੁਆ ਮੰਗਣ ਵਾਲਾ ਕੋਈ ਨਹੀਂ ਉਹਨਾਂ ਦੇ ਦਰਜਾਤ ਦੀ ਬੁਲੰਦੀ ਵਾਸਤੇ ਸਾਰੇ ਮਿਲ ਕੇ ਦਰੂਦ ਪੜ੍ਹੋ ਤੁਹਾਡੇ ਮੇਰੇ ਸਾਰਿਆਂ ਦੇ ਗੁਨਾਹ ਮਾਫ ਹੋ ਜਾਵੇਣ ਬੁਲੰਦ ਆਵਾਜ਼ ਨਾਲ ਦਰੂਦ ਪੜ੍ਹੋ ਅੱਲਾਹੁਮਾ ਬਾਰਵੇਂ ਆਕਾ ਦੀ ਆਮਦ ਓ ਸਲਾਮਤੀ ਵਾਸਤੇ ਸਾਰੇ ਬੁਲੰਦ ਆਵਾਜ਼ ਨਾਲ ਦਰੂਦ ਪੜ੍ਹੋ ਨਾਰਾਏ ਤਕਬੀਰ ਮੇਰਾ ਮੌਲਾ ਤੁਹਾਨੂੰ ਅਰਸ਼ਾਂ ਦੇ ਰੰਗ ਲਾਵੇ ਬਹੁਤ ਬੜੀ ਅਜ਼ੀਮ ਇਬਾਦਤ ਹੈ ਔਰ ਬਹੁਤ ਬੜੀ ਸਾਦਤ ਹੈ ਇਮਾਮ ਹੁਸੈਨ ਦੀ ਮਜਲਿਸ ਵਿੱਚ ਆਉਣਾ ਜਿਵੇਂ ਜ਼ਿਕਰ ਕਰਨਾ ਬੜੀ ਵੱਡੀ ਸਾਦਤ ਹੈ ਇਸੇ ਤਰੀਕੇ ਨਾਲ ਜ਼ਿਕਰ ਸੁਣਨਾ ਵੀ ਬੜੀ ਵੱਡੀ ਸਾਦਤ ਹੈ ਆਉਂਦੇ ਇਹ ਨੀਅਤ ਲੈ ਕੇ ਹਾਂ ਕਿ ਇਮਾਮ ਹੁਸੈਨ ਦੇ ਪਾਕ ਬੂਹੇ ਅਤੇ ਅੰਬੀਆ ਆ ਕੇ ਆਪਣੀਆਂ ਹਾਜਾਤ ਬਿਆਨ ਕਰਦੇ ਨੇ ਅਤੇ ਪੂਰੀਆਂ ਹੁੰਦੀਆਂ ਇੱਥੇ ਆ ਕੇ ਅਤੇ ਫਿਰ ਇਹ ਵੇਖਦੇ ਹਾਂ ਬਈ ਜ਼ਾਕਰ ਕਿਹੜਾ ਸੁਣਨ ਵਾਲਾ ਹੈ ਅਤੇ ਆਲਮ ਕਿਹੜਾ ਸੁਣਨ ਵਾਲਾ ਹੈ ਕਿਹਦੇ ਨਾਲ ਬੋਲਣਾ ਹੈ ਕਿਹਦੇ ਨਾਲ ਨਹੀਂ ਬੋਲਣਾ ਇੱਥੇ ਗਦਾਗਰੀ ਇਹ ਆਲੇ ਮੁਹੰਮਦ ਹੈ ਨਾ ਕੋਈ ਨਿੱਕਾ ਜ਼ਾਕਰ ਹੈ ਅਤੇ ਨਾ ਕੋਈ ਵੱਡਾ ਜ਼ਾਕਰ ਹੈ ਜ਼ਾਕਰ ਇਹਨਾਂ ਦਾ ਅੱਲਾ ਹੈ ਅਗਰ ਅੱਲਾ ਤੋਂ ਕੋਈ ਵੱਡਾ ਜ਼ਾਕਰ ਇਹਨਾਂ ਦਾ ਹੈ ਤਾਂ ਫਿਰ ਉਹ ਆਵੇ ਸਾਹਮਣੇ ਜ਼ਾਕਰ ਇਹਨਾਂ ਦਾ ਅੱਲਾ ਹੈ ਇਹ ਗਦਾਗਰੀ ਹੈ ਸਨਾਖਾਨੀ ਹੈ ਮੁਹੰਮਦ ਵਾਲੇ ਮੁਹੰਮਦ ਹੈ ਅਤੇ ਜ਼ਿਕਰ ਚਾਹ ਕੇ ਜਦੋਂ ਜ਼ਿਕਰ ਚਾਹ ਕੇ ਸਫ਼ੇ ਅਜ਼ਾਦ 'ਤੇ ਬਹਿ ਜਾਓ ਅਤੇ ਫਿਰ ਇਹ ਨਾ ਸੋਚਿਆ ਕਰੋ ਕੌਣ ਪੜ੍ਹਦੇ ਇਹ ਵੇਖੋ ਕਿਆ ਪੜ੍ਹਦੇ ਕਿਵੇਂ ਪੜ੍ਹਦੇ ਦਰੂਦ ਪੜ੍ਹੋ ਸਾਰੇ ਮਿਲ ਕੇ ਮੁਹੰਮਦ ਵਾਲੇ ਮੁਹੰਮਦ ਦੀ ਜ਼ਾਤ 'ਤੇ ਬੁਲੰਦ ਆਵਾਜ਼ ਨਾਲ ਮੁਅੱਤਰ ਕਰੋ ਜ਼ੁਬਾਨਾਂ ਇੱਕ ਦਫ਼ਾ ਫਿਰ ਬੁਲੰਦ ਆਵਾਜ਼ ਨਾਲ ਦਰੂਦ ਪੜ੍ਹੋ ਹੈ ਇਜਾਜ਼ਤ ਜ਼ਿਕਰ ਕਰੀਏ ਤੁਸੀਂ ਵੀ ਹੁਣ ਡਿਊਟੀ ਬਾਸ ਕਰੋ ਨਾ ਯਾਰ ਸਾਰੇ ਤੁਹਾਡੇ ਵੱਲ ਵੇਖੀ ਆਉਂਦੇ ਮੁਅੱਤਰ ਕਰੋ ਜੀ ਜ਼ੁਬਾਨਾਂ ਇੱਕ ਦਫ਼ਾ ਸਾਰੇ ਬਾਜ ਮਾਤ ਹੋ ਕੇ ਆਸੇ ਪਾਸੇ ਵੇਖਣਾ ਛੱਡ ਕੇ ਦਰੂਦ ਪੜ੍ਹੋ ਵਾਲੇ ਮੁਹੰਮਦ ਦੀ ਜ਼ਾਤ ਘਰ ਕੇ ਦਰਬਾਨ ਕੋ ਰਿਜ਼ਵਾਨ ਬਣਾ ਦੇਤੇ ਹੈ ਬੰਦਾ ਨੀਅਤ ਨਾਲ ਆਵੇ ਤੇ ਸਹੀ ਬੰਦੇ ਤੇ ਆਪਣੀ ਅਨਾਪ੍ਰਸਤੀ ਲੈ ਕੇ ਜ਼ਿਕਰ ਚਾਹੁੰਦੇ
ਏਡਾ ਲਾਜਪਾਲ ਬੂਹਾ ਘਰ ਕੇ ਦਰਬਾਨ ਕੋ ਰਿਜ਼ਵਾਨ ਬਣਾ ਦੇਤੇ ਹੈ, ਉਹ ਬੂਜ਼ਰ ਉਹ ਕੰਬਰ ਉਹ ਸਲਮਾਨ ਬਣਾ ਦੇਤੇ ਹੈ। ਅਰੇ ਸਿੱਖੇ ਇਨਸੇ ਸਖਾਵਤ ਕੇ ਚਲਨ, ਕਹੋ ਹਾਤਮ ਸੇ ਯੇ ਭੀਖ ਦੇਤੇ ਹੈ ਤੋ ਸੁਲਤਾਨ ਬਣਾ ਦੇਤੇ ਹੈ। ਆਵੇ ਬੰਦਾ ਆਲੇ ਮੁਹੰਮਦ ਤੋਂ ਖੈਰਾਤ ਮੰਗਣ ਤੇ ਫਿਰ ਇਸ ਗੱਲ 'ਚ ਬੈਠਾ ਰਹੇ, ਨਹੀਂ ਇਸ ਵਾਰੀ ਮੈਂ ਨਹੀਂ ਬੋਲਣਾ ਤੇ ਮੈਂ ਇਹਨੂੰ ਸੁਣਨ ਆਇਆ ਤੇ ਉਹਨੂੰ ਮੈਂ ਨਹੀਂ ਸੁਣਨਾ। ਜਦੋਂ ਸਫ਼ੇ ਅਜ਼ਾ ਵਿਛਣ ਤੋਂ ਪਹਿਲੇ ਮੁਹੰਮਦ ਵਾਲੇ ਮੁਹੰਮਦ ਮੌਜੂਦ ਹਨ ਤੇ ਫਿਰ ਸਾਡੀ ਤੁਹਾਰੀ ਕਿਆ ਔਕਾਤ ਹੈ। ਮਕਸਦ ਹੈ ਸਿਰਫ ਜਿਹੜਾ ਪਾਕ ਬੂਹੇ ਤੇ ਆਵੇ, ਪਾਕ ਦਰ ਤੇ ਆਵੇ, ਉਹ ਕੁਛ ਨਾ ਕੁਛ ਲੈ ਕੇ ਜਾਵੇ। ਅਸਾਂ ਜ਼ਾਕਰਾਂ ਮੌਲਵੀਆਂ ਤੁਹਾਨੂੰ ਕਿਆ ਦੇਣਾ, ਅਸੀਂ ਤੇ ਆਪ ਕਾਪੀਆਂ ਤੇ ਲਿਖ ਕੇ ਪੜ੍ਹਦੇ ਹਾਂ। ਦੇਣਾ ਤੁਹਾਨੂੰ ਅਜਰ ਮੁਹੰਮਦ ਵਾਲੇ ਮੁਹੰਮਦ ਹੈ, ਮਗਰ ਅਜਰ ਹੈ ਆਪਣੀ ਨੀਅਤ ਦਾ, ਜੈਸੀ ਨੀਅਤ ਵੈਸੀ ਮੁਰਾਦ। ਫੂਲ ਕੀ ਸੂਰਤ ਅਵਲ ਕੋ ਕਲੀ ਕਹਤੇ ਹੈ, ਹਦੇ ਇਦਰਾ ਕੇ ਰਿਸਾਲਤ ਕੋ ਵਲੀ ਕਹਤੇ ਹੈ। ਉਹ ਆਪਣੇ ਮਹਿਮਾਨ ਸੇ ਅੱਲਾਹ ਨਾ ਮਿਲੇ ਜਿਸ ਕੇ ਬਗੈਰ, ਉਸ ਵਸੀਲੇ ਕੋ ਸ਼ਰੀਅਤ ਮੇ ਅਲੀ ਕਹਤੇ ਹੈ। ਸੁਬਹਾਨ ਅੱਲਾ, ਤੁਹਾਡੀ ਖੈਰ ਹੋਵੇ। ਦਰੂਦ ਪੜ੍ਹੋ ਆਲੇ ਮੁਹੰਮਦ ਦੀ ਜ਼ਾਤ ਤੇ ਸਾਰੇ ਮਿਲ ਕੇ। ਆਊਜ਼ ਬਿੱਲਾਹ ਮਿਨਸ ਸ਼ੈਤਾਨ ਰਜੀਮ। ਬਿਸਮਿਲ੍ਲਾਹ ਇਰਹਮਾਨ ਅਲਮੀਨ ਅਸਲਾ ਤੋ ਵਸਲਾਮ ਵਾਲਾ ਅਸ਼ਰਫ ਅੰਬੀਆ ਵਲ ਮੁਰਸਲੀਨ। ਪੜੋ ਸਲਵਾਤ ਅਰਸਲਨਾ ਕਾਇਲਾ ਰਹਿਮਤਨ ਲਿਲਾਲਮੀਨ। ਹੈਦਰੀ ਮੇਰਾ ਮੌਲਾ ਤੁਹਾਨੂੰ ਅਰਸ਼ਾਂ ਦੇ ਰੰਗ ਲਾਵੇ। ਹਰ ਅਜ਼ਾਦਾਰ ਦੇ ਹਰ ਮਾਤਮੀ ਦੇ ਦਿਲ ਦੀ ਹਸਰਤ ਮੌਲਾ ਪੂਰੀ ਕਰੇ। ਮੌਲਾ ਤੁਹਾਨੂੰ ਮੈਨੂੰ ਸਾਰਿਆਂ ਨੂੰ ਜ਼ਵਾਰੇ ਕਰਬਲਾ ਬਣਾਵੇ ਔਰ
ਉਸ ਅੰਦਾਜ਼ ਨਾਲ, ਉਸ ਹਿਸਾਬ ਨਾਲ, ਪੰਜਾਬੀ ਚਾਖਾਂ ਦੇ ਉਸ ਵੰਡ ਨਾਲ ਅਜ਼ਾਦਾਰ ਬਣਾਵਣ ਜਿਹੜਾ ਉਹ ਚਾਹੁੰਦੇ ਨੇ। ਵਕਤੇ ਉਹ ਆਪਣੀ ਉਸੇ ਟਿਕ ਟਿਕ 'ਤੇ ਚੱਲ ਰਿਹਾ। ਇਨਸਾਨ ਬਦਲ ਰਿਹਾ, ਬੰਦੇ ਕਹਿੰਦੇ ਨੇ ਵਕਤ ਬਦਲਦਾ, ਵਕਤ ਨਹੀਂ ਬਦਲਦਾ, ਇਨਸਾਨ ਬਦਲਦਾ। ਵਕਤ ਉੱਥੇ ਹੀ ਹੈ, ਇੱਕ ਤੋਂ ਟੁਰਦਾ ਬਾਰਾਂ 'ਤੇ ਰੁਕਦਾ, ਫਿਰ ਇੱਕ ਤੋਂ ਟੁਰਦਾ। ਵਕਤ ਉੱਥੇ, ਇਨਸਾਨ ਬਦਲਦਾ। ਅਤੇ ਮਾਲਕ ਜਿਤਨੀ ਜ਼ਿੰਦਗੀ ਦੇਵਣ, ਮੁਹੰਮਦ ਵਾਲੇ ਮੁਹੰਮਦ ਦੇ ਜ਼ਿਕਰ 'ਚ ਦੇਵਣ। ਅਤੇ ਜੇ ਜ਼ਿਕਰ 'ਚ ਆ ਕੇ ਬੰਦਾ ਪੱਖਾ ਨਾ ਹੋਵੇ ਅਤੇ ਆਖਣੇ ਗਰਮੀ ਬੜੀ ਏ, ਅਤੇ ਜੇ ਪੱਖੇ ਚੋਖੇ ਹੋਵਣ ਤਾਂ ਬੰਦਾ ਸੌਂ ਰਵੇ, ਅਤੇ ਘਰ ਜਾ ਕੇ ਆਖੇ ਮੈਂ ਮਜਲਿਸ ਸੁਣ ਕੇ ਆਇਆ, ਜ਼ਾਕਰ ਕੇ ਪੜਿਆ, ਇਹ ਨਹੀਂ ਪਤਾ ਮਜਲਿਸ ਮੈਂ ਸੁਣ ਕੇ ਆਇਆ, ਇੰਝ ਵੀ ਗੱਲ ਨਹੀਂ ਆਉਂਦੀ। ਦਰੂਦ ਪੜ੍ਹੋ ਸਾਰੇ ਆਲੇ ਮੁਹੰਮਦ ਦੀ ਜ਼ਾਤ। ਇਮਰਾਨ ਹੁਕਮ ਹੋਏ 4-17 ਦਾ, ਆਪਣੇ ਟਾਈਮ ਵਿੱਚ ਪੜ੍ਹਸਾਂ। ਇਮਰਾਨ ਅੱਜ ਵਿਲਾਦਤ ਵੀ ਹੈ ਪਾਕ ਅਬੂ ਤਾਲਬ ਅਲੈਹਿ ਸਲਾਤੁ ਵਸਲਾਮ ਦੀ, ਸਭ ਨੂੰ ਮੁਬਾਰਕ ਹੋਵੇ। ਇਮਰਾਨ ਇਮਰਾਨ ਚੰਨ ਦੀ ਜੁੱਤੀ ਤੋਂ ਕਾਇਨਾਤ ਦੀ ਹਰ ਸ਼ੈ ਵਾਰਾਂ, ਉਂਦੀ ਸ਼ਾਨ ਉਂਦੀ, ਬੋਲੋ ਤੇ ਸਹੀ, ਥੋੜਾ ਥੋੜਾ ਬੋਲੋ। ਇਮਰਾਨ ਇਮਰਾਨ ਦੇ ਚੰਨ ਦੀ ਜੁੱਤੀ ਤੋਂ ਕਾਇਨਾਤ ਦੀ ਹਰ ਸ਼ੈ ਵਾਰਾਂ, ਉਂਦੀ ਸ਼ਾਨ ਘਟਾਂ ਨਹੀਂ ਘਟਦੀ, ਭੌਂਕਣ ਮਿਰਵਾਨ ਹਜ਼ਾਰਾਂ ਮੇਰੇ ਹੱਥ ਵਿੱਚ ਚਾਬਕ ਲਾਨਤ ਦਾ, ਉਹ ਮੈਂ ਮੂੰਹ ਮੁਨ ਕਰਤੇ ਮਾਰਾਂ ਕਿਵੇਂ ਉਮਦੀ ਉਂਦੀ ਰੀਸ ਕਰੇ। ਠੀਕ ਪੜ੍ਹ ਰਿਹਾ ਮੈਂ? ਆਵਾਜ਼ ਆ ਰਹੀ ਹੈ? ਅੱਛਾ ਜੀ, ਬਸ ਐਨੀ ਐਨੀ ਦੁਆ ਕਰਦੇ ਹੋ। ਦਰੂਦ ਪੜ੍ਹੋ ਹਾਂ ਆਲੇ ਮੁਹੰਮਦ ਦੀ ਜ਼ਾਤ 'ਤੇ ਸਾਰੇ। ਸ਼ਾਵੇਦ ਰਜ਼ਾ, ਮਿਹਰਬਾਨੀ ਕਰੋ ਯਾਰ, ਸਾਰੀ ਰਾਤ ਨਹੀਂ ਤੁਸੀਂ ਉੱਠੇ, 1:30 ਵਜੇ ਤੁਸੀਂ ਤਿਆਰੀ ਕਰਨ ਲੱਗ ਪਏ। ਕਸੀਦਾ ਸੁਣਾਵਾਂ, ਇਹ ਆਪਣਾ ਘਰ, ਇੱਥੇ ਗੱਲਾਂ ਤਾਂ ਚੋਖੀਆਂ ਕਰੀ ਦੀਆਂ ਨੇ ਵੀ ਇੱਥੇ ਦਾ ਹਿਸਾਬ ਸਾਡੇ ਕੋਲ ਬਹੁਤਾ ਲਿਆ ਜਾਣਾ। ਕਰਨੀ ਹਰ ਕਿਸੇ ਆਪਣੀ ਮਰਜ਼ੀ, ਜਦੋਂ ਨੀਅਤ ਆਪਣੀ ਅਤੇ ਇਮਾਨ ਆਪਣਾ ਹੱਕ ਬਣਦੇ। ਕੱਲ੍ਹ ਨੂੰ ਅਸੀਂ ਤਾਂ ਪਾਕਾਂ ਦੇ ਸਾਹਮਣੇ ਨਾ ਆਖਾਂਗੇ ਅਸਾਂ ਦੱਸਿਆ ਹੀ ਕੁਝ ਨਹੀਂ, ਇਹ ਆਖਾਂਗੇ ਅਸਾਂ ਦੱਸਿਆ ਇਹਨਾਂ ਸਾਡੀ ਮੰਨੀ ਨਹੀਂ, ਜਿਹਨਾਂ ਤੁਹਾਡੀ ਨਹੀਂ ਮੰਨੀ ਉਹਨਾਂ ਸਾਡੀ ਕਿਹ ਮੰਨਣੀ ਹੈ। ਦਰੂਦ ਪੜ੍ਹੋ ਆਲੇ ਮੁਹੰਮਦ ਦੇ ਜਾਤ 'ਤੇ ਸਾਰੇ ਮਿਲ। ਕਸੀਦਾ ਮੈਂ ਭਾਈ ਜਾਨ ਇਫਤਖਾਰ ਜੀ, ਕਸੀਦਾ ਮੈਂ ਹੋਰ ਪੜ੍ਹਨ ਆਈ,
ਸੁਬਾਹ ਦਾ ਮੈਨੂੰ ਯਾਦ ਵੀ ਆਈ, ਇੱਥੇ ਆਇਆ ਤੇ ਜ਼ਿਹਨ ਚੋਂ ਗੱਲ ਨਿਕਲ ਗਈ, ਆਈ ਰੁਬਾਈ ਸਾਹਮਣੇ ਆਈ ਤੇ ਫਿਰ ਯਾਦ ਆ ਗਿਆ। ਅੱਜ ਵਿਲਾਦਤ ਪਾਕ ਅਬੂ ਤਾਲਬ ਅਲੈਹਿ ਸਲਾਤੁ ਵਸਲਾਮ ਦੀ ਮਲਕ ਸਾਹਿਬ, ਕਸੀਦਾ ਵੀ ਮੈਂ ਪਾਕ ਅਬੂ ਤਾਲਬ ਅਲੈਹਿ ਸਲਾਤੁ ਵਸਲਾਮ ਦੀ ਅਜ਼ਮਤ ਦਾ ਸੁਣਾਵਣਾ ਤੇ ਤੁਸੀਂ ਸੁਣਨਾ ਹੈ। ਜਿੰਨੇ ਅੱਛੇ ਤਰੀਕੇ ਨਾਲ ਤੁਸੀਂ ਸੁਣਨਾ ਹੈ, ਜਨੂਨ ਵੱਧ ਸੀ, ਤੁਸੀਂ ਖਾਮੋਸ਼ ਰਹਿ ਕੇ ਵੀ ਸੁਣਨਾ ਹੈ ਤਾਂ ਵੀ ਤੁਹਾਡੀ ਵੀ ਇਬਾਦਤ ਹੈ, ਮੈਂ ਅੱਗੇ ਹੀ ਪੜ੍ਹਨਾ ਹੈ, ਮੇਰੀ ਵੀ ਇਬਾਦਤ ਹੈ। ਹੋ ਕਹਿਤਾ ਹੈ ਈਮਾਨ ਵੀ, ਕਹਿਤਾ ਹੈ ਥੋੜ੍ਹਾ ਜਿਹਾ ਤੇ ਬੋਲੋ, ਕਹਿਤਾ ਹੈ ਥੋੜ੍ਹਾ ਜਿਹਾ ਹੋਰ ਉੱਚਾ ਬੋਲੋ, ਕਹਿਤਾ ਹੈ, ਕਹਿਤਾ ਹੈ ਈਮਾਨ ਵੀ, ਕਹਿਤਾ ਹੈ ਈਮਾਨ ਵੀ, ਕਹਿਤਾ ਹੈ ਕੁਰਾਨ ਵੀ, ਜੋ ਹੈ ਕਿਬਰੀਆ ਕਾ ਭਰਮ ਉਸੇ ਹੁਸੈਨ ਬਾਦਸ਼ਾਹ ਦਾ ਰੰਗ ਲਾਵੇ ਨੇ ਜੀ। ਅੱਲਾ ਤੁਹਾਡੀ ਖੈਰ ਕਰੇ, ਮੌਲਾ ਹਰ ਅਜ਼ਾਦਾਰ ਨੂੰ ਇਤਨੀ ਤੋਫੀਕ ਦੇਵੇ, ਹਰ ਅਜ਼ਾਦਾਰ ਦੇ ਘਰ ਹੁਸੈਨ ਬਾਦਸ਼ਾਹ ਦੀ ਫੂੜੀ ਵਿਛੇ। ਅੱਛਾ, ਜਿਹੜੇ ਮੋਮਨ ਚਾਹੁੰਦੇ ਉਹਨਾਂ ਕਿ ਸਾਲ ਬਾਅਦ ਮੌਲਾ ਦੀ ਫੂੜੀ ਸਾਡੇ ਘਰ ਵਿਛੇ, ਉਹ ਇਸ ਦੁਆ ਦੇ ਸਦਕੇ ਥੋੜ੍ਹੇ ਥੋੜ੍ਹੇ ਅੱਗੇ ਹੋ ਜਾਓ। ਜਿੰਨੇ ਅੱਗੇ ਨਹੀਂ ਹੋਣਾ ਮੈਂ ਫਿਰ ਇਹ ਹੀ ਸਮਝਣਾ ਬਈ ਉਹਨੇ ਕੋਹਨੀ ਫੂੜੀ ਪਛਵਾਣੀ। ਹਰ ਗੱਲ ਜੋ ਰਿਕਾਰਡ ਹੋ ਜਾਂਦੀ। ਬਿਸਮਿਲ੍ਲਾ, ਇਹ ਹੁਣ ਗੁਲਦਸਤਾ ਬਣ ਗਏ, ਬੋਲਣਾ ਫਿਰ ਵੀ ਤੁਸੀਂ ਉਹਨਾਂ ਹੀ ਹੈ ਜਿੰਨੀ ਤੁਹਾਡੀ ਨੀਅਤ ਤੇ ਮੇਰੀ ਨੀਅਤ ਤੇ ਮੈਂ ਪੜ੍ਹਨਾ ਹੈ, ਮਗਰ ਇਕੱਠੇ ਹੋ ਕੇ ਬੈਠੇ ਹਾਂ, ਜ਼ਰਾ ਲੁਤਫ ਆਉਂਦਾ ਹੈ। ਕਹਿਤਾ ਹੈ ਈਮਾਨ ਵੀ, ਜੋ ਹੈ ਕਿਬਰੀਆ ਕਾ ਭਰਮ ਉਸੇ ਇਮਰਾਨ ਕਹਿਤੇ, ਜੋ ਹੈ ਕਿਬਰੀਆ ਕਾ ਭਰਮ ਉਸੇ ਇਮਰਾਨ ਕਹਿਤੇ, ਜੋ ਹੈ ਕਿਬਰੀਆ ਕਾ ਭਰਮ ਉਸੇ ਇਮਰਾਨ ਕਹਿਤੇ ਹੈ। ਅੱਲਾ ਹੁਸੈਨ ਬਾਦਸ਼ਾਹ ਦਾ ਤੁਹਾਨੂੰ ਰੰਗ ਲਾਵੇ, ਜ਼ਿਕਰ ਆਲੇ ਮੁਹੰਮਦ ਦਾ, ਜ਼ਾਕਰ ਅੱਲਾ, ਮੰਗਤਾਂ ਨੂੰ ਇਮਾਮ ਹੁਸੈਨ ਬਾਦਸ਼ਾਹ ਰੰਗ ਲਾਏ ਹੋਏ ਨ, ਕਮੀਆਂ ਨੂੰ ਹੁਸੈਨ ਸਰਦਾਰ ਬਣਾਇਆ ਹੋਇਆ ਏ। ਆਓ ਮੈਂ ਦੱਸਾਂ ਕੌਣ ਅਬੂ ਤਾਲਬ ਅਲੈਹਿ ਸਲਾਤੁ ਵਸਲਾਮ। ਵਕਤ ਵੀ ਆਪਣੇ ਦੇ ਵਿੱਚ ਰਹਿ ਕੇ ਪੜ੍ਹਨਾ ਏ, ਡਿਊਟੀ ਵੀ ਮੁਕੰਮਲ ਦੇਵਣੀ ਏ, ਅਹਿਸਾਨ ਦੱਸਣਾ ਏ। ਹੁਸੈਨ ਦੀ ਮਾਂ ਕਰਮ ਕਰਨ ਤਾਂ ਅਹਿਸਾਨ ਕਿਆ ਹੁੰਦਾ ਏ। ਕੌਣ ਅਬੂ ਤਾਲਬ ਅਲੈਹਿ ਸਲਾਤੁ ਵਸਲਾਮ ਕਿਬਲਾ, ਕੌਣ ਅਬੂ ਤਾਲਬ ਅਲੈਹਿ ਸਲਾਤੁ ਵਸਲਾਮ, ਕਿਆ ਸ਼ਾਨ ਏ ਪਾਕ ਅਲੀ ਦੇ ਪਾਕ ਬਾਬਾ ਦੀ। ਤਵੱਜੋ ਦਾ ਤਾਲਬਾ, ਬੋਲਣਾ ਤੂੰ ਆਪਣੀ ਮਰਜ਼ੀ ਨਾਲ ਏ, ਮੇਰੇ ਲਫ਼ਜ਼ਾਂ ਤੇ ਤਵੱਜੋ ਰੱਖੇ। ਇਸ਼ਕ ਦੀ ਮਹਿਰਾਜ ਹੋਵੇ ਸੀ ਮੁਹੰਮਦ ਕੇ ਸਰ ਪੇ, ਮੁਹੱਬਤ ਕਾ ਜਿਸ ਨੇ ਹਸੀਸਾ ਬਾਂ ਕਰ ਦਿਆ, ਹਸੀਸਾ ਬਾਂ ਕਰ ਦਿਆ, ਮੁਹੰਮਦ ਕੇ ਸਰ ਪੇ, ਮੁਹੱਬਤ ਕਾ ਜਿਸ ਨੇ ਹਸੀਸਾ।
असद के वो हाथों की रोटी खिलाकर जवा कर दिया। खैर होवे सारे बोलने भाई है दरी कौन अबू तालिब अलैहि सलातो वसलाम मेरा मौला तुहानू अरशां दे रंग लावे ए तुहाडी दुआ दा नतीजा है मुहम्मद के सर पे सदके हाथों की रोटी खिलाकर जवा कर दिया। फिर क्या होया ओ के ततीर आलूद माहौल में नाज से जो पाले खुदा का सनम उसे इमरान कहते हैं। दरी अल्लाह हुसैन बादशाह दा तुहन रंग लावे नौकरी हो गई इबादत मुकम्मल हो गई हुसैन बादशाह तुहानू अपने सिवा किसे दा मोहताज ना करे जो पाले खुदा का सनम उसे इमरान कहते हैं जो पाले खुदा का सनम किबला उसे इमरान कहते हैं जो पाले खुदा का सनम उसे इमरान कहते हैं। काफरा पत्थर मारे पाक मोहम्मद मुस्तफा सल्लल्लाहु अलैहि वसल्लम नु पाक अली बादशाह नू पाक अबू तालिब अलैहि सलातो व सलाम फरमाया जितना बर्दाश्त होंदा ई कीते हुणी में कर जेड़ा मुहम्मद अल अख चुके वेखे उहदी अख काट दे जेड़ा मुहम्मद दे सामने हाथ चुके उंदा हाथ तोड़ दे जेड़ा सर चुके उंदा सर काट दे। हुण पाक मुहम्मद मुस्तफा सल्लल्लाहु अलैहि वालेहि वसल्लम दी हिफाजत पाक अबू तालिब अलैहि सलातो वसलाम दे पाक वेड़े च किवें होइए मुखालिफ हवाएं से जिसके वो डर से डरे जिसके मुखालिफ हवाएं चरागे नबूवत जिसके वो डर से डरे ओ जिसके डर से फिर क्या होता है वो बाज़ू की ताकत से घबरा के काफिर नबी के कदम चूम ले जो सीना एक कुफार पे रखे हर जगह पे कदम उसे इमरान कहते हैं।
ਅੱਲਾ ਹੁਸੈਨ ਬਾਦਸ਼ਾਹ ਦਾ ਤੁਹਾਨੂੰ ਰੰਗ ਲਾਵੇ। ਰੱਖੇ ਹਰ ਜਗ੍ਹਾ ਪੇ ਕਦਮ ਉਸੇ, ਬੋਲੋ ਉਸੇ ਇਮਰਾਨ ਕਹਤੇ ਹੈ। ਸਾਡੇ ਦੁਨੀਆਦਾਰਾਂ ਵਿੱਚ ਨਾ ਕਿਬਲਾ, ਕੋਈ ਭਤੀਜਾ ਕੋਈ ਬਣੇਜਾ, ਭਤੀਜਾ ਦਾਦ ਕੇ ਘਰ ਆਵੇ ਜਾਂ ਬਣੇਜਾ ਨਾਨਕੇ ਘਰ ਜਾਵੇ ਤੇ ਉਹ ਵਾਪਸ ਆਵੇ ਤੇ ਬਾਬਾ ਜੀ ਪੁੱਛਦੇ ਨੇ ਮਾਮੇ ਕੱਪੜੇ ਕਿੰਜ ਦੇ ਲੈ ਕੇ ਦਿੱਤੇ ਨੇ, ਪੁੱਛੇ ਨਾ ਤੇ ਬੱਚਾ ਦੱਸਦਾ ਹੈ ਮੈਨੂੰ ਚਾਚੇ ਸੂਟ ਲੈ ਕੇ ਦਿੱਤੇ, ਇਹ ਜੁੱਤੀ ਲੈ ਕੇ ਦਿੱਤੀ, ਇਹ ਘੜੀ ਲੈ ਕੇ ਦਿੱਤੀ। ਹੁਣ ਇਹ ਦੁਨੀਆਦਾਰਾਂ ਇਨਸਾਫ ਤੁਸਾਂ ਕਰਨਾ ਹੈ। ਰਹਿਮਾਨ ਵਾਲਾ ਕੌਣ, ਵਜਹ ਤਖਲੀਕੇ ਕਾਇਨਾਤ ਪਾਕ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ, ਪਰਵਰਿਸ਼ ਕਰਨ ਵਾਲਾ ਕੌਣ ਪਾਕ ਅਬੂ ਤਾਲਬ ਅਲੈਹਿ ਸਲਾਤੁ ਵਸਲਾਮ ਨੇ। ਹੁਣ ਸਵਾਲ ਪੈਦਾ ਹੁੰਦਾ ਹੈ ਕਿਬਲਾ, ਪਾਕ ਅਬੂ ਤਾਲਬ ਅਲੈਹਿ ਸਲਾਤੁ ਵਸਲਾਮ ਨੇ ਪਾਕ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ ਨੂੰ ਨਾਲੈਨ ਕੈਸੀ ਪਹਿਨਾਈਏ, ਲਿਬਾਸ ਕੈਸਾ ਪਹਿਨਾਇਆ ਏ। 40 ਸਾਲ ਜੋ ਮੁਹੰਮਦ ਨੂੰ ਆਪਣੇ ਘਰ ਵਿੱਚ ਰੱਖੇ, ਪਰਵਰਿਸ਼ ਕਿਵੇਂ ਕੀਤੀ ਏ? ਆਓ ਮੈਂ ਦੱਸਾਂ, ਖਾਲਕੇ ਕਾਇਨਾਤ ਦੇ ਮਹਿਬੂਬ ਦੀ ਹਿਫਾਜ਼ਤ ਪਾਕ ਅਬੂ ਤਾਲਬ ਅਲੈਹਿ ਸਲਾਤੁ ਵਸਲਾਮ ਨੇ ਹਿਫਾਜ਼ਤ ਕਿਵੇਂ ਕੀਤੀ ਏ? ਖਾਤਰ ਤਵਾਜ਼ੇ ਕਿਵੇਂ ਕੀਤੀ ਏ? ਲਿਬਾਸ ਇਸ ਨੇ ਪਹਿਨਾਇਆ ਜਿਨਾ ਬਣ ਗਏ ਦੀ ਜਿਸ ਕੋ ਅਰਸ਼ੇ ਭਰੀ ਭੀ ਬੜੇ ਨਾਜ਼ ਸੇ ਚੂਮ ਲੇ, ਬੜੇ ਨਾਜ਼ ਸੇ ਚੂਮ ਲੇ, ਜੋ ਇਸਮਤ ਭਰੀ ਉਂਗਲੀਆਂ ਸੇ ਨਬੀ ਪਾਕ ਕੇ ਸਵਾਰੇ ਹਸੀ ਪੇ ਚੋਖਾਂ ਉਸੇ ਇਮਰਾਨ ਕਹਿ ਉਸੇ ਇਮਰਾਨ ਕਹਤੇ ਹੈ। ਮੈਂ ਬਿਸਮਿਲ੍ਲਾਹ ਮੌਲਵੀ ਸਾਹਿਬ ਨੇ ਲਾਮਾ ਨਿਗਾਹ ਹੁਸੈਨ ਸਾਹਿਬ, ਮੈਂ ਕਿਹਾ ਪਤਾ ਨਹੀਂ ਟਾਈਮ ਮੁੱਕ ਗਿਆ ਕੋਈ ਦੱਸਣ ਆਏ, ਇਹ ਤੇ ਕਿਬਲਾ ਸਾਹਿਬ ਜੀ ਆ ਟਾਈਮ ਵੀ ਮੁੱਕ ਗਿਆ, ਇੱਕ ਦਿਹਾੜੇ ਮੁੱਕ ਹੀ ਜਾਣਾ, ਤੁਰ ਜਾਣਾ ਸਾਰਿਆਂ, ਵਕਤ ਆਪਣਾ ਆਪਣਾ ਹੈ। ਮੈਂ ਇੱਕ ਫਜ਼ੀਲਤ ਦੀ ਗੱਲ ਕਰਨੀ ਹੈ ਤੇ ਉਸ ਦੇ ਬਾਅਦ ਜ਼ਾਕਰੀਨ ਵੀ ਬੈਠੇ ਨੇ, ਕਿਆ ਮਕਾਮ ਹੈ ਕਿਆ ਰੁਤਬੇ, ਹੁਕਮ ਹੋਏ ਇਹ ਮੇਰੇ ਵਾਸਤੇ ਬਹੁਤ ਬੜੀ ਸਾਦਤ ਹੈ। ਮੈਂ ਸਮਝਣਾ ਕਿ ਮੇਰਾ ਘਰ ਹੈ ਤੇ ਫਿਰ ਵੀ ਆਖਦੇ ਨੇ ਬਈ ਉਹ ਕਸੀਦਾ ਜਿਹੜਾ ਉਦੋਂ ਪੜਿਆ ਤੇ ਉਹ ਕਸੀਦਾ ਕਿਆ ਹੋਈ, ਜਿਹੜਾ ਜੱਗ ਤੂੰ ਹੀ ਵੱਖਰਾ ਨਵਾਬੇ ਉਹ ਮੇਰਾ ਮੌਲਾ ਅਲੀ ਏ। ਜੀ ਠੀਕ ਹੈ, ਲਓ ਜੀ ਤੁਸੀਂ ਇੱਕ ਦਫ਼ਾ ਸਾਰੇ ਨਾ ਰਲ ਕੇ ਮਹਿਸੂਸ ਹੋਵੇ ਕਿ ਇਕੱਠਿਆਂ ਨਾਰਾ ਲਾਇਆ ਜੇ, ਇੱਕ ਨਾਰਾ ਸੁਣਾਓ ਤੇ ਮੈਂ ਖਰਚ ਥੋੜ੍ਹਾ ਜਿਹਾ ਹੋਰ ਵਧਾਵਾਂ। ਹੋ ਜਿਹੜਾ ਜੱਗ ਤੂੰ ਹੀ ਵੱਖਰਾ ਨਵਾਬੇ ਉਹ ਮੇਰਾ ਮੌਲਾ ਅਲੀ ਏ, ਜਿਹੜਾ ਤੂੰ ਹੀ ਵੱਖਰਾ ਨਵਾਬੇ ਉਹ ਮੇਰਾ ਮੌਲਾ
ਸੱਚਾ ਜਾਗ ਤੋਂ ਵੱਖਰਾ ਨਵਾਬ ਏ ਉਹ ਮੇਰਾ ਮੌਲਾ ਅਲੀ ਏ ਹੁਣ ਇੱਥੇ ਆ ਜਾਓ ਚਾਚਾ ਤਾਲਬ ਇੱਥੇ ਅੱਗੇ ਆ ਜਾਓ ਜੀ 10 ਜੂਨ ਇੱਥੇ ਸ਼ਾਇਦ ਐਸਾ ਕੋਈ ਮੂਮਨ ਹੋਵੇ ਜਿਹਨੂੰ ਨਹੀਂ ਪਤਾ ਸਾਡੇ ਜ਼ਿਲ੍ਹੇ ਗੁਜਰਾਤ ਦਾ ਜੀ ਠੀਕ ਹੈ ਇਜਾਜ਼ਤ ਜੀ ਦੋਵੇਂ ਹੱਥ ਬੁਲੰਦ ਕਰੋ ਤੇ ਬੋਲੋ ਹੈਦਰੀ ਜਿਹੜਾ ਜੱਗ ਤੋਂ ਹੀ ਵੱਖਰਾ ਨਵਾਬ ਏ ਉਹ ਮੇਰਾ ਮੌਲਾ ਅਲੀ ਏ ਜਿਹੜਾ ਜੱਗ ਤੋਂ ਵੱਖਰਾ ਨਵਾਬ ਏ ਨਿਆਜ਼ ਸੋ ਨਹੀਂ 1 ਕਰੋੜੇ ਜਾਣਦੇ ਹੋ ਕਹਿੰਦੇ ਹੱਥੋਂ ਆਈਏ ਇਸੇ ਵਾਸਤੇ ਅਲੀ ਬਾਦਸ਼ਾਹ ਦੇ ਇਸ਼ਕੇ ਚ ਜਨੂਨ ਚ ਮੁਬਤਲਾ ਹੋ ਕੇ ਤੇ ਆਦਾ ਖੜਾ ਜਿਹੜਾ ਜੱਗ ਤੋਂ ਹੀ ਵੱਖਰਾ ਨਵਾਬੇ ਉਹ ਮੇਰਾ ਮੌਲਾ ਅਲੀ ਏ ਹੁਣ ਇੱਥੇ ਦਲੀਲ ਏ ਜਿਹੜਾ ਜੱਗ ਤੋਂ ਵੱਖਰਾ ਨਵਾਬ ਏ ਉਹ ਮੇਰਾ ਮੌਲਾ ਅਲੀ ਏ ਹੁਣ ਬੰਦਾ ਸਵਾਲ ਕਰ ਸਕਦਾ ਸਪੀਕਰ ਚ ਆਖ ਰਹੇ ਉਹ ਮੇਰਾ ਮੌਲਾ ਅਲੀ ਏ ਤੇਰਾ ਮੌਲਾ ਕੋਈ ਜੱਗ ਤੋਂ ਵੱਖਰਾ ਨਵਾਬ ਏ ਮੈਂ ਦਲੀਲ ਦੇਵਣੀ ਏ ਜਿਹੜਿਆਂ ਬੰਦਿਆਂ ਸਿਰ ਹਲਾਇਆ ਉਹਨਾਂ ਹੱਥ ਚਾਹ ਕੇ ਇਬਾਦਤ ਕਰਨੀ ਏ ਤਵੱਜੋ ਕਿਉਂ ਜਾਂਦੇ ਚਿਹਰੇ ਨੂੰ ਤੱਕਣਾ ਸਵਾਬ ਏ ਉਹ ਮੇਰਾ ਮੌਲਾ ਅਲੀ ਏ ਰੁਲ ਗਈਆਂ ਇਸੇ ਅਲੀ ਬਾਦਸ਼ਾਹ ਦੀਆਂ ਧੀਆਂ ਲੰਬਾ ਪੜਨਾ ਮਕਸਦ ਨਹੀਂ ਇਕੱਠੇ ਹੋਇਆ ਪੁਰਸ਼ਾ ਦੇਵਣ ਵਾਸਤੇ ਹਰ ਮਜਲਸ ਚ ਮਿੰਨਤ ਕਰੇ ਨਾ ਹੁਸੈਨ ਦੀ ਮਜਲਸ ਚ ਆ ਕੇ ਰੁਨਾ ਕਰ ਮਜਲਸ ਚ ਬਹਿ ਕੇ ਰੋਣ ਆਵੇ ਘਰ ਬਹਿ ਕੇ ਰੁਨਾ ਕਰ ਘਰ ਬਹਿ ਕੇ ਰੋਣ ਆਵੇ ਕੈ ਬਾਰਗਾਹ ਚ ਵੰਜ ਕੇ ਰੁਨਾ ਕਰ ਕੈ ਜਾ ਤੇ ਰੋਣ ਆਵੇ ਵੇਰਾਨੀ ਜਾ ਤੇ ਟੁਰ ਵੰਜੀ ਕਰ ਕਰਬਲਾ ਤੂੰ ਮੂੰਹ ਕਰਕੇ ਝੋਲੀ ਦਰਾਜ ਕਰਕੇ ਆਖੇ ਕਰ ਹੁਸੈਨ ਤੇਰੀਆਂ ਭੈਣਾਂ ਦੇ ਰੁਲ ਵੰਜਣ ਦੇ ਵੱਡੇ ਅਰਮਾਨ ਹੁਸੈਨ ਜਿਹੜੀਆਂ ਬਾਬੇ ਨਾਲ ਕਨਾ ਲੈ ਬੋਲੀਆਂ ਸ਼ਰਾਬੀ ਦਾ ਦਰਬਾਰ ਤੇ ਅਲੀ ਦੀਆਂ ਧੀਆਂ ਮੇਰਾ ਮੌਲਾ 3 ਵਰਸ਼ਾਂ ਦੇ ਰੰਗ ਲਾਵੇ ਗਰੀਬਾਂ ਦੇ ਗਮ ਚ ਰੋਵਣਾ ਬਹੁਤ ਬੜੀ ਇਬਾਦਤ ਏ ਕਾਇਨਾਤ ਦੇ ਸਭ ਤੋਂ ਵੱਡੇ ਬੇਗੈਰਤ ਦਾ ਦਰਬਾਰ ਕਾਇਨਾਤ ਦੇ ਸਭ ਤੋਂ ਵੱਡੇ ਸ਼ਰੀਫਾਂ ਦੀ ਪੇਸ਼ੀ ਉਹ ਭਾਈ ਜਾਨ ਕਾਤਲ ਨਾਮ ਤੋਂ ਲੜਦੇ ਪਏ ਮਕਤੂਲ ਦੀਆਂ ਭੈਣਾਂ ਚੁੱਪ ਕਰਕੇ ਰਹਿਦੀਆਂ ਪਈਆਂ ਇੱਕ ਹਰਾਮੀ ਦਰਬਾਰ ਚ ਆਇਆ ਇਸ ਅਲੀ ਦੀਆਂ ਧੀਆਂ ਨੂੰ ਢੇਰ ਰੁਆਇਆ
ਰੋ ਕੇ ਆਦੀਏ ਵੇ ਬਾਬਾ ਰੁਲ ਗਈਆਂ ਇਹਨਦੀਆਂ ਤੇਰੀਆਂ ਤੇ ਵਹਦਾਨੀਅਤ ਅੱਲਾ ਦੀ ਬਚ ਗਈ ਇਸ ਹਰਾਮੀ ਆ ਕੇ ਦਰਬਾਰ ਵਿੱਚ ਕਿਆ ਕੀਤਾ ਹੈ ਆਵਾਜ਼ ਦਿੱਤੀ ਇਸ ਜਿਹੜਾ ਦਰਬਾਰ ਤੇ ਬੈਠਾ ਈ ਅਦੇ ਕਿਉਂ ਆਵਾਜ਼ ਦੇਣਾ ਹੈ ਅਦੇ ਇਨਾਮ ਪਿਆ ਦੇਣਾ ਹੈ ਪਹਿਲੇ ਜ਼ੁਲਮ ਤਾਂ ਪੁੱਛ ਇਨਾਮ ਕਾਤਲਾ ਤੂੰ ਵੋ ਨਾ ਦੇ ਇਨਾਮ ਫਜ਼ੂਲੇ ਇਹ ਬਗੈਰਤ ਬਚਾ ਦੇ ਮੈਂ ਉਸੀ ਨੇ ਵਿੱਚ ਸਾਂਗ ਮਾਰੀ ਦਿਨ ਲੋਕ ਮੈਂ ਬਿਸਮਿਲਾ ਕਰਾਂ ਪਹਿਲੇ ਜ਼ੁਲਮ ਤਾਂ ਪੁੱਛ ਇਹਨਾਂ ਕਾਤਲਾ ਤੋਂ ਉਹ ਨਾ ਦੇ ਨਾਮ ਫਜ਼ੂਲੇ ਮੈਂ ਉਸੀਨੇ ਵਿੱਚ ਸੰਗ ਹੁਸੈਨ ਦੀਆਂ ਧੀਆਂ ਬਹੁ ਰੁਣੀਆਂ ਹੁਸੈਨ ਦੀਆਂ ਭੈਣਾਂ ਇਹ ਆਦਾ ਰਸ਼ ਜ਼ਿਆਦਾ ਮੇਰੇ ਗਰੀਬ ਆ ਕੇ ਦੱਸਾ ਤੂੰ ਜੋ ਆਦਾ ਮੇਰਾ ਇਨਾਮ ਥੋੜਾ ਭੇਜਈ ਮੇਰੇ ਸਾਹਮਣੇ ਆ ਮੈਂ ਦੱਸਾ ਤੂੰ ਜ਼ੁਲਮ ਕਿਹੜਾ ਕੀਤਾ ਹੈ ਇਨਾਮ ਜ਼ਿਆਦਾ ਮੰਗਦਾ ਹੈ ਇਹ ਕਰੀਬ ਆਇਆ ਅਦੇ ਅਕਬਰ ਨੂੰ ਬਰਛੀ ਮਾਰੀ ਆਦੇ ਮੈਂ ਅਕਬਰ ਨੂੰ ਬਰਛੀ ਨਹੀਂ ਮਾਰੀ ਹੁਸੈਨ ਦੀ ਲਾਸ਼ ਤੇ ਘੋੜੇ ਭਜੇ ਨਹੀਂ ਮੈਂ ਹੁਸੈਨ ਦੀ ਲਾਸ਼ ਤੇ ਘੋੜੇ ਨਹੀਂ ਭਜੇ ਨਾ ਮੈਂ ਕਾਸਮ ਦੀ ਲਾਸ਼ ਤੇ ਘੋੜੇ ਭਜੇ ਨਾ ਮੈਂ ਅਸਗਰ ਨੂੰ ਤ੍ਰੈ ਫੱਲਾ ਤੀਰ ਮਾਰੇ ਨਾ ਮੈਂ ਅੱਬਾਸ ਦੇ ਬਾਜ਼ੂ ਕਲਮ ਕੀਤੇ ਨ ਯਾਦ ਹੈ ਉਹ ਕਮੀਨਾ ਇਹ ਜ਼ੁਲਮ ਵੀ ਤੂੰ ਨਹੀਂ ਕੀਤੇ ਇਹ ਦੱਸਾ ਤੂੰ ਜੋ ਆਦਾ ਮੇਰਾ ਇਨਾਮ ਥੋੜਾ ਹੈ ਕੰਮ ਮੇਰਾ ਜ਼ਿਆਦਾ ਹੈ ਇਹ ਦੱਸਾ ਜੋ ਇਹ ਜ਼ੁਲਮ ਵੀ ਤੂੰ ਨਹੀਂ ਕੀਤੇ ਐਸਾ ਕਿਹੜਾ ਜ਼ੁਲਮ ਤੂੰ ਕੀਤਾ ਹੈ ਅਦੇ ਇਨਾਮ ਥੋੜਾ ਹੈ ਅਦੇ ਮੈਂ ਦੱਸਿੰਦਾ ਮੈਂ ਕਿਹੜਾ ਜ਼ੁਲਮ ਕੀਤਾ ਹੈ ਇਹ ਹਰਾਮੀ ਆਵਾਜ਼ ਦੇ ਕੇ ਆਦੇ ਜੱਡਾ ਹੱਥ ਪਾਇਆ ਵਿੱਚ ਜ਼ੁਲਫਾਂ ਦੇ ਉਹ ਦਿੱਤੀ ਮਕਦਲ ਛੋੜ ਨਬੀਆ ਮੇਰੇ ਖੁੰਡੇ ਖੰਜਰ ਦੀ ਏਡਾ ਜ਼ੁਲਮ ਅਲੀ ਦੀਆਂ ਧੀਆਂ ਨਹੀਂ ਸੁਤੀਆਂ ਇਹ ਆਦੇ ਹੁਣ ਦੱਸਾ ਆਦੇ ਜਿਹੜਾ ਮੈਂ ਹੁਸੈਨ ਦੀਆਂ ਜ਼ੁਲਫਾਂ 'ਚ ਹੱਥ ਪਾਇਆ ਹੈ ਆਦੇ ਭਾਵੇਂ 4 ਸਾਲਾਂ ਦੀ ਆਈ ਉਹਦੀ ਧੀ ਖੰਜਰ 'ਚ ਹੱਥ ਪਾਇਆ ਹੈ ਰੋ ਕੇ ਆਦੀ ਹਰ ਕਾਤਿਲ ਚਾਹੁੰਦਾ ਹੈ ਕਤਲ ਦੇ ਵੇਲੇ ਤੇ ਉਹ ਕੋਈ ਇਨਸਾਨ ਨਾ ਵੇਖੇ ਪਰ ਸਿਮਰੂ ਹੁਸੈਨ ਕੋ ਕਹਦਾ ਰਹੇ 9 ਲੱਖ ਜਿਣਕਾ ਉਹ ਰਹੀ 70 ਕਦਮ ਦੇ ਫੇ
ਕੁਰਾਨ ਦੇ ਵਾਸਤੇ ਲੈ ਕੇ ਨਾ ਤਸਾ ਮਾਰ ਮੇਰੇ ਵੀਰ ਆਦੀ ਇਹਦਾ ਇੱਕ ਵਾਰ ਤਰੁੱਟ ਵੰਜਿਆ ਸਾਰਾ ਸਾਰਾ ਦੀ ਰੋਂਦੀ ਰਵੇ ਜਿਹੜੇ ਬੈਠੇ ਹੋ ਸਲਵਾਤ ਪੜੋ ਇੱਕ ਮਿਲ ਸੇ ਆਜ਼ਾਦ ਐਲਾਨ ਸਮਾਧ ਫਰਮਾ ਲਓ 10 ਜੂਨ ਜਿਹੜੇ ਬੈਠੇ ਹੋ ਉੱਚੀ ਆਵਾਜ਼ ਸਲਵਾਤ ਪੜੋ ਅੱਛਾ ਜੀ ਜਿਹੜੇ ਜਵਾਨ